अक्सर लोगों ने धर्म नो खिडौना समझे, माथे तिलक हथ माला बाना लोगन राम खिलौना जाना। इति तपस्या है, इति साधना है, इति बड़ी मेहनत है। जिन्नी नाम दयाया गए मशक्कत घाल, तो घालना की ये नाम जपना। जपो तो एको नामा अवर निराफल कामा, धर्म दे सारे कर्म जप तो बिना निष्फल ने। महाराज कहते हैं जिवें बराती बराती ही नहीं ने अगर उदे च लाड़ा ना होवे, सारे धार्मिक कर्म ही नहीं ने अगर जप नहीं है। गुरु नानक देव जी महाराज दे बोल सूही राग दा शब्द, जपो तो एको नामा अवर निराफल कामा। इसनों मैं इंज भी बयान करदा हुंदा, एक हाली ने हल चलाया है, सुहागा फेरिया है, जमीन दे च वत्थर भी सी, चारों पासे वाड़ भी ला दित्ती है, वधिया तो वधिया खाद भी पाई है, 15-20 दिन होए ने कुछ पुंगरिया नहीं कुछ जमिया नहीं। किसे सियाणे नूं बुला के ले आया है, कहिंदा मैं इतनी मेहनत की थी कुछ पुंगरिया ही नहीं। ओ सियाणा कहिंदा तू हल ढंग नाल चलाया सी, कहिंदा 3 लफ़ सुहागा फेरिया सी, हाँ पानी, हाँ जमीन दे च वत्तर है सी, खाद पाई वधिया पाई। अच्छा ये दस तू बीज केड़ा पाया, कहिंदा बीज आपां कोई नहीं पाया, बीज नहीं बोया, तो हल चलाया होया, खाद पाई हुई, सुहागा फेरिया होया, वाड़ लाई हुई, पानी दिता होया, सब व्यर्थ चला गया। दान कर रहे है, पुन कर रहे है, सेवा कर रहे है, सत्संग कर रहे है, सब कुछ कर रहे है, पर अमृत वेले उठ के वाहिगुरु मंत्र नहीं जप रहा। तो धन गुरु नानक देव जी महाराज दे बोल फिर सुन लो, जपो ता एको नामा अवर निराफल कामा। सब ने इस पर समझ ले, बीज ते तू पाया ही नहीं, हुण दूसरा ढंग वाहिगुरु वाहिगुरु जपण दी विधि तौर तरीका। तो पहला तो मैं ये अर्ज करा, भगत कबीर कहते हैं तज भरम करम बिद निखेद, राम नाम ले ही बिद निखेद, कोई विधि नहीं कोई ढंग नहीं। इस सिरमौर भगत कबीर कहते हैं कोई ढंग नहीं है, तो मैं कोई ढंग दसांगा भी नहीं, है ही नहीं कोई विधि नहीं। बड़े बड़े संत साधु विधियां रसते फिरते हैं, इंज जपया करो, सा अंदर आवे ते वाह आखो, बाहर निकले ते गुरु आखो। हुण इस तरह गुरु ग्रंथ साहिब विच ते लिखिया ने, बल्कि यह लिखिया है तज भरम करम बिद निखेद, विधि निषेध कोई विधि नहीं है। छत्तीस प्रकार का भोजन किसी थाल विच परोस के किसी दे अगों रख दईए, तो अगला ये आखे छकण का ढंग दसो, तो स्पष्ट हो गए इनू भुख नहीं लगे। भुखा कदी ढंग पुछदा है, भुखा कोई विधि पुछदा है। शरबत कोल्ड ड्रिंक ठंडा पानी किसी दे अगों रख दईए गिलास विच, ते अगला ये आखे पीण दा ढंग दसो, तो स्पष्ट हो गई गल इनू प्यास नहीं लगी, प्यास नहीं लगी। प्यासा कदी ढंग पुछदा है, सत्संग करदियां करदियां साचे नाम की लागे भूख, जिहदे अंदर भी नाम की भुख पैदा हो जाती है, वह रसना नाल वाहेगुरु वाहेगुरु जपन लग पैंदा। ढंग की है कुछ भी नहीं, कुछ भी नहीं। लेकिन फिर भी भोजन छकण का एक ढंग है कि भोजन की बुरकी कन्ना च नहीं पानी, मूँह च पानी। भोजन की बुरकी अखा च नहीं पानी, मूँह दे च पानी, इतना ढंग ते है।
तो महाराज कहते रसना नाम जपो तब मथिए इन बिद अमृत पाओ। जबान नाल जपना है, रसना नाल। बस सिर्फ जबान वाहेगुरु वाहेगुरु आखी जाए नहीं, गावीए सुनिए। रसना गायन करे मन सुने। अक्सर एक मनुख उची उची बोल रहा हुंदा है, दूजा सुन रहा हुंदा है, ते सुनन वाला कह देंदा मित्र ये गल फिर आख मैं नहीं सुनी। तू क्यों नहीं सुनी? कहिंदा मेरा मन किसे होर पासे चला गया। तो सुनना ते मन ने और किसने? कन ये मन इस्तेमाल करे तां ही सुन सकदे ने, वरना नहीं। अखां नाल मन नहीं है ना, अपने घर तुसी नहीं जा सकते, घर दे कोलों लंघ जाओगे। दस वीह सौ पंजाह कदम अगे जा के जैसे मन अखां नाल जुड़ेगा लै घर ते पीछे छोड़ा है, बुआ ते पीछे छोड़ा है। दरअसल इन्हां इंद्रियां नूं सही गति मन देंदा है। अगर ये नहीं, ये कम ना करे, कोई इंदिरा सही कम नहीं कर सकता। कई दफा मनुख खुद बोल रहे आंदा है ते फिर दूजे नूं कहिंदा है मित्रा जरा दसी हुणे मैं की आखे। भई हद होगी, बोलिया ते तू ए पुछदा दूजे को। जबान बोल गई है, पूरा मन नहीं सी। जिस भी कर्म देच पूरा मन नहीं है, वो कर्म कांड आंदा है, उहदी छाप संस्कार अंदर नहीं बनदे, नहीं बनदे। हर बुरे कर्म देच मन पूरा होंदा है, तो बुरे कर्म दी अंदर छाप बन जाती है। क्यों? समाज दा डर है, कानून दा डर है। हर शुभ कर्म देच मन पूरा नहीं होंदा। क्यों? समाज ते उपमा करदा है, डर ते कोई है नहीं, पै ते कोई है नहीं। तो जितने भी धार्मिक कर्म ने ये मन नहीं आता। जबकि गुरबाणी कहती है प्रभ की उस्तत करो संत में सावधान एकाग्र चेत। पूरी सावधानी, पूरी एकाग्रता। इस वास्ते धर्म साधना मन की साधना है, मन को एकाग्र करने की साधना। मन एक होवे, मन हर वक्त दुबदा चाहता है, दुफाड़ होता है। जबान जपे वाहेगुरु वाहेगुरु, मन सुने, पर मन दुबदा च ना होवे, पूरा होवे। और बड़ा औखा है वाहेगुरु शब्द विच मन पूरा होवे। इसे नु गुरु नानक ने कहा आखण औखा साचा ना औखा है। महान औखा है, रूहे जमीन ते इतना औखा और कोई काम नहीं जेड़ा ए है। अठ घंटे पाठ करने वाला पाठी अठ मिनट सुन नहीं सकता। मैं देखा सारी सारी रात रैन सबाई कीर्तन करने वाले नु कह दो मिनट सुनो, औखा है। दो मिनट दी ते गल छड़ो, किधरे एक मिनट भी मनुख सुन लवे समाधि लग जाएगी। एक चित जै एक छिन दे आयो काल फास के बीच ना, भोजन दी बुरकी मुंह दे राही अंदर जाएगी, पच के खून बनेगी, नसां च गर्दश करेगी। गुरु दा मंत्र कन्ना दे राही मन दे च प्रवेश करेगा, मन नू जगा देगा। अजे मन सुत्ता पे है, सो रहे है। महाराज कहते ने इस ग्रह में कोई जागृत रहे साबत वस्त ओ अपने लय। मनुखा तन प्राप्त करके कदी कदाई कोई पूरा जागद है, नहीं ते सुत्या गई विहाई है। और कई जन्मां तो जीवन चेतना सुती हुई है मनुख दी। योगी इसनों कहते ने कुंडलनी सुती हुई है, कुंडलनी जगानी है। भगत कहते ने सुरत मनुख की सुती पई, इनू जगाना है।
ਗੁਰਬਾਣੀ ਕਹਿੰਦੀ ਹੈ ਮਨ ਸੁੱਤਾ ਪਿਆ ਇਹਨੂੰ ਜਗਾਉਣਾ ਹੈ। ਕਦੋਂ ਦਾ ਸੁੱਤਾ ਪਿਆ? ਅਨੰਤ ਜਨਮਾਂ ਤੋਂ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿਤਨੇ ਜਨਮਾਂ ਦੀ ਸੁੱਤੀ ਹੋਈ ਜੀਵਨ ਚੇਤਨਾ, ਜਾਂ ਪਤੰਜਲੀ ਦੇ ਮੁਤਾਬਕ ਸੁੱਤੀ ਪਈ ਕੁੰਡਲ ਨੇ, ਜਾਂ ਭਗਤਾਂ ਦੇ ਮੁਤਾਬਕ, ਭਗਤ ਕਹਿੰਦੇ ਨੇ ਸੁਰਤ ਸੁੱਤੀ ਪਈ ਹੈ, ਸਮਝ ਸੁੱਤੀ ਪਈ ਹੈ, ਚੇਤਨਾ ਸੁੱਤੀ ਪਈ ਹੈ। ਕੁੰਡਲ ਕਹਿੰਦੇ ਨੇ ਗੋਲਾਕਾਰ ਨੂੰ, ਉਹ ਸ਼ਕਤੀ ਗੋਲਾਕਾਰ ਹੈ। ਪ੍ਰਭੂ ਨੇ ਸਭ ਕੁਝ ਗੋਲਾਕਾਰ ਬਣਾਇਆ ਹੈ। ਇਹ ਜੀਵਨ ਸ਼ਕਤੀ ਮਨੁੱਖ ਦੀ ਸੁੱਤੀ ਪਈ ਹੈ ਐਨ ਗੋਲਾਈ ਦੇ ਵਿੱਚ, ਇਸ ਤਰ੍ਹਾਂ ਜਿਵੇਂ ਇੱਕ ਸੱਪਣੀ ਸੁੱਤੀ ਪਈ ਹੈ ਆਪਣਾ ਸਿਰ ਢਾਕ ਹੈ। ਬੀਨ ਵਜਾਉਂਦਿਆਂ ਸੱਪਣੀ ਉੱਪਰ ਉੱਠਦੀ ਹੈ, ਨਾਗ ਫਨੀਅਰ। ਵਾਹਿਗੁਰੂ ਵਾਹਿਗੁਰੂ ਦਾ ਜਪ ਕਰਦਿਆਂ ਇਹ ਸ਼ਕਤੀ ਉਰਧਗਮਨ ਆਉਂਦੀ ਹੈ, ਉੱਪਰ ਉੱਠਦੀ ਹੈ। ਵਾਹਿਗੁਰੂ ਵਾਹਿਗੁਰੂ ਦੇ ਜਪਦਿਆਂ ਸੁੱਤਾ ਹੋਇਆ ਮਨ ਜਾਗਣ ਲੱਗ ਪੈਂਦਾ, ਬਸ਼ਰਤੇ ਅਗਰ ਕੋਈ ਸੁਣੇ। ਇੱਕ ਭਾਗ ਮਨੁੱਖ ਦਾ ਜਾਗਿਆ ਹੋਇਆ ਉਹ ਸੁਣੇ ਤਾਂ ਜਾਗਰਤੀ ਵੱਧਦੀ ਜਾਏਗੀ, ਵੱਧਦੀ ਜਾਏਗੀ। ਇਹ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ। ਇਹ ਕਥਾ 'ਤੇ ਅਸੀਂ ਦੋ ਦੋ ਚਾਰ ਚਾਰ ਘੰਟੇ, ਦੋ ਦੋ ਚਾਰ ਚਾਰ ਜਗ੍ਹਾ ਇੱਕ ਇੱਕ ਦਿਨ ਦੇ 'ਚ ਕਰ ਲੈਂਦੇ ਹਾਂ, ਔਰ ਇਹਨੂੰ ਅਸਲੀਅਤ ਸਮਝਣਾ, ਮੇਰੀ ਕਿਧਰੇ ਨਿਰਮਾਣਤਾ ਨਾ ਸਮਝ ਲੈਣਾ। ਇਹ ਜਿਹੜਾ ਧੁਨ ਧਿਆਨ ਦੀ ਸਾਧਨਾ ਹੈ ਨਾ, ਇਹ ਕਰਨੀ ਅੱਜ ਵੀ ਔਖੀ ਹੈ ਮੇਰੇ ਲਈ। ਤੁਸੀਂ ਆਖੋਗੇ ਧਿਆਨ ਕਿੱਥੇ ਜੋੜੀਏ, ਵਾਹਿਗੁਰੂ ਵਾਹਿਗੁਰੂ ਜਪਦਿਆਂ ਧਿਆਨ ਕਿੱਥੇ ਜੋੜੀਏ? ਗੁਰੂ ਨਾਨਕ ਦੇਵ ਜੀ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਇਹ ਜੋ ਧੁਨ ਹੈ ਵਾਹਿਗੁਰੂ, ਇਹਦੇ 'ਚ ਧਿਆਨ ਜੋੜੋ। ਕਿਸ ਤਰ੍ਹਾਂ ਸੁਣੋ? ਗਾਵੀਏ, ਸੁਣੀਏ, ਮਨ ਰੱਖੀਏ, ਇਹ ਧਿਆਨ ਜੋੜਨਾ ਹੈ ਤਾਂ ਕਿ ਸ਼ਬਦ ਅੰਦਰ ਜਾਏ। ਧਿਆਨ ਦੇ ਰਾਹੀਂ, ਇਕਾਗਰਤਾ ਦੇ ਰਾਹੀਂ ਇਹ ਸ਼ਬਦ ਅੰਦਰ ਪ੍ਰਵੇਸ਼ ਕਰੇਗਾ, ਮਨ ਨੂੰ ਜਗਾਉਂਦਾ ਜਾਏਗਾ, ਜਗਾਉਂਦਾ ਜਾਏਗਾ। ਹੁਣ ਮੈਂ ਅਰਜ਼ ਕਰਾਂ, ਸ਼ਬਦ ਉੱਠਦਾ ਹੈ ਨਾਭੀ ਤੋਂ। ਸ਼ਾਇਦ ਆਪ ਨੂੰ ਪਤਾ ਵੀ ਸਾਡੇ ਦੇਸ਼ ਦੇ 'ਚ ਨਾਭੀ ਨੂੰ ਧੁਨੀ ਕਹਿੰਦੇ ਨੇ। ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ, ਹਵਾ ਪਵਨ ਨਾਭੀ ਨਾਲ ਟਕਰਾਉਂਦੀ ਹੈ, ਨਾਭ ਥੋੜ੍ਹੀ ਜਿਹੀ ਖੁੱਲ੍ਹਦੀ ਹੈ, ਉਸ ਕਰਕੇ ਅੰਦਰੋਂ ਧੁਨ ਨਿਕਲਦੀ ਹੈ, ਉਹਨੂੰ ਪਰਾ ਕਹਿੰਦੇ ਨੇ। ਉਹ ਹਿਰਦੇ ਤੱਕ ਪਹੁੰਚਦੀ, ਅੱਖਰ ਮਿਲਦੇ ਨੇ, ਉਹਨੂੰ ਪਸੰਤੀ ਕਹਿੰਦੇ ਨੇ। ਉਹ ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦਾ, ਉਹਨੂੰ ਮਧਮਾ ਕਹਿੰਦੇ ਨੇ। ਜ਼ਬਾਨ ਉਸੇ ਨੂੰ ਬਿਆਨ ਕਰ ਦਿੰਦੀ, ਉਸਨੂੰ ਬੈਖਰੀ ਕਹਿੰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ, ਧੁਨ ਉੱਠਦੀ ਧੁਨੀ ਤੋਂ ਹੈ, ਨਾਭੀ ਤੋਂ ਹੈ। ਨਾਭੀ ਇੰਝ ਕਹਿ ਲਓ ਇੱਕ ਸਾਜ਼ ਹੈ, ਜਿਵੇਂ ਹਾਰਮੋਨੀਅਮ ਪੰਖੇ ਨਾਲ ਵੱਜਦਾ ਹੈ, ਮੁਰਲੀ, ਸ਼ਹਿਨਾਈ, ਨਰਸਿੰਘਾ, ਸੰਖ, ਫੂਕਣ ਨਾਲ ਵਗਦੇ ਨੇ। ਪਵਨ ਦੇ ਟਕਰਾਉ ਕਰਕੇ ਹੀ ਆਵਾਜ਼ ਨਿਕਲਦੀ ਹੈ, ਦੇਹੀ ਮਾਟੀ ਬੋਲੇ ਪਵਨ। ਅਸੀਂ ਜੋ ਬੋਲਦੇ ਹਾਂ ਪਵਨ ਕਰਕੇ ਬੋਲਦੇ ਹਾਂ, ਪਵਨ ਟਕਰਾਉਂਦੀ ਹੈ, ਇੱਕ ਧੁਨ ਉੱਠਦੀ ਹੈ, ਉਹਨੂੰ ਪਰਾ ਕਹਿੰਦੇ ਨੇ। ਹਿਰਦੇ ਤੱਕ ਪਹੁੰਚਦੀ, ਉਹਨੂੰ ਪਸੰਤੀ ਕਹਿੰਦੇ ਨੇ, ਇੱਥੇ ਉਹਨੂੰ ਅੱਖਰ ਮਿਲ ਜਾਂਦੇ ਨੇ। ਕੰਠ ਤੱਕ ਪਹੁੰਚਦੀ, ਇਹਨੂੰ ਮਧਮਾ ਕਹਿੰਦੇ ਨੇ, ਪੂਰਾ ਵਾਕ ਬਣ ਜਾਂਦਾ, ਜ਼ਬਾਨ ਬਿਆਨ ਕਰ ਦਿੰਦੀ ਹੈ। ਹੁਣ ਇਹ ਜੋ ਵਾਹਿਗੁਰੂ ਦੀ ਧੁਨ ਬਾਹਰ ਪ੍ਰਗਟ ਹੋਈ ਹੈ, ਇਹਦੇ 'ਚ ਧਿਆਨ ਜੋੜਨਾ ਕਿ ਸੁਣਨਾ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਤੁਸੀਂ ਅਭਿਆਸ ਕਰਕੇ ਦੇਖ ਲੈਣਾ, ਮਨ ਨਹੀਂ ਸੁਣਦਾ, ਮਨ ਬੋਲਦਾ। ਬਹੁਤ ਪ੍ਰਾਚੀਨ ਹਜ਼ਾਰਾਂ ਸਾਲ ਪਹਿਲੇ ਸਮਝ ਗੱਲ ਆ ਗਈ ਸੀ ਕਿ ਜਿਤਨੇ ਚਿਰ ਤੱਕ ਮਨ ਚੁੱਪ ਨਹੀਂ ਕਰਦਾ, ਉਤਨੇ ਚਿਰ ਤੱਕ ਸ਼ਬਦ ਅੰਦਰ ਪ੍ਰਵੇਸ਼ ਨਹੀਂ ਕਰੇਗਾ, ਕਿਉਂਕਿ ਮਨ ਤਾਂ ਬੋਲਦਾ ਪਿਆ। ਤਾਂ ਕੁਝ ਸਾਧਕਾਂ ਨੇ ਇਹ ਇੱਕ ਸਾਧਨਾ ਕੱਢੀ,
ਵੀ ਜਿਤਨੇ ਚਿਰ ਤੱਕ ਮਨ ਚੁੱਪ ਨਹੀਂ ਕਰਦਾ ਜ਼ਬਾਨ ਵੀ ਚੁੱਪ, ਅਸੀਂ ਮੋਹਣੇ ਨਹੀਂ ਬੋਲਦੇ, ਉਦੋਂ ਬੋਲਾਂਗੇ ਜਦ ਮਨ ਚੁੱਪ ਕਰ ਜਾਏਗਾ। ਪੰਜਾਬ ਦੇ ਵਿੱਚ ਮੈਂ ਦੇਖਦਾ ਇੱਕ ਇੱਕ ਗੁਰਦੁਆਰੇ ਦੇ ਵਿੱਚ ਉੱਪਰ ਦਸ ਦਸ ਹੌਰਨ ਲਾਏ ਹੁੰਦੇ ਨੇ, ਅਤੇ ਪੁੱਛੋ ਕਿਉਂ ਅੰਦਰ ਤਾਂ ਦੋ ਬੰਦੇ ਨਹੀਂ ਬੈਠੇ, ਕਹਿੰਦੇ ਨੇ ਸਾਰਾ ਪਿੰਡ ਸੁਣਿਆ। ਮੈਂ ਕਿਹਾ ਇਹਨਾਂ ਦੋਵਾਂ ਨੇ ਹੀ ਨਹੀਂ ਸੁਣਿਆ ਤਾਂ ਸਾਰਾ ਪਿੰਡ ਕੀ ਖਾਕ ਸੁਣੇਗਾ। ਐਵੇਂ ਹੀ ਕਰਮ ਕਾਂਡ ਚੱਲਦਾ, ਫਿਜ਼ੂਲ ਦਾ ਕਰਮ ਕਾਂਡ ਚੱਲਦਾ। ਸੁਣਨਾ ਕੋਈ ਸੌਖੀ ਖੇਡ ਨਹੀਂ ਹੈ। ਅਗਰ ਮਨੁੱਖ ਸੁਣੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਭੋਜਨ ਦੀ ਬੁਰਕੀ ਜੈਸੇ ਅੰਦਰ ਜਾਂਦੀ ਹੈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਸ਼ਬਦ ਜੈਸੇ ਮਨ ਵਿੱਚ ਪ੍ਰਵੇਸ਼ ਕਰਦਾ, ਦੁੱਖ ਬਾਹਰ ਨਿਕਲਦੇ ਨੇ, ਪਾਪ ਬਾਹਰ ਨਿਕਲਦੇ ਨੇ। ਇੱਕ ਸਾਧਨਾ ਤਾਂ ਹੁਣ ਮੈਂ ਇਹਨੂੰ ਛੇਤੀ ਪੂਰਾ ਕਰਾਂ। ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਰਿਹਾ, ਅਗਰ ਸੁਣ ਨਹੀਂ ਰਿਹਾ ਇਹ ਵਾਹਿਗੁਰੂ ਵਾਹਿਗੁਰੂ ਆਖਿਆ ਹਵਾ 'ਚ ਹੀ ਉੱਡ ਜਾਏਗਾ, ਕੁਛ ਵੀ ਨਹੀਂ ਹੋਏਗਾ। ਜਿਵੇਂ ਮਨੁੱਖ ਨੂੰ ਨਜ਼ਲਾ ਹੋਵੇ ਅਤੇ ਅਤਰ ਸੈਂਟ ਉਹ ਛਿੜਕ ਰਿਹਾ ਹੋਵੇ ਦੂਜਿਆਂ ਨੂੰ ਤਾਂ ਸ਼ਾਇਦ ਮਹਿਕ ਆ ਜਾਏ, ਇਹਨੂੰ ਨਹੀਂ ਆਏ। ਵਾਹਿਗੁਰੂ ਵਾਹਿਗੁਰੂ ਜਪ ਰਿਹਾ ਸ਼ਾਇਦ ਬਾਹਰ ਦੀਆਂ ਤਰੰਗਾਂ ਵਾਈਬਰੇਸ਼ਨ ਕੋਈ ਠੀਕ ਹੋ ਜਾਏ, ਇਹਦੀ ਦੁਨੀਆ ਨਹੀਂ ਬਦਲਣ ਲੱਗੀ, ਇਹ ਉਹੀ ਦਾ ਉਹੀ ਰਹੇਗਾ। ਬਲਕਿ ਕਈਆਂ ਨੂੰ ਮੈਂ ਦੇਖ ਕੇ ਬੜਾ ਹੈਰਾਨ ਹੋਇਆ, ਸਾਰੀ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਜਪਿਆ, ਇਤਨੀ ਈਰਖਾ ਇਤਨਾ ਕ੍ਰੋਧ। ਵਾਹਿਗੁਰੂ ਵਾਹਿਗੁਰੂ ਬੋਲਿਆ ਸੁਣਿਆ ਨਹੀਂ, ਕਿਉਂ ਨਹੀਂ ਸੁਣਿਆ? ਮਨ ਟਿਕਿਆ ਹੀ ਨਹੀਂ, ਉਹ ਬੋਲੀ ਗਿਆ ਚੁੱਪ ਨਹੀਂ ਕਰਦਾ। ਇੱਕ ਦੂਸਰਾ ਨੁਕਤਾ ਵੀ ਸੁਣ ਲੈਣਾ, ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ, ਸਪੇਸ ਚਾਹੀਦਾ, ਜਗ੍ਹਾ ਚਾਹੀਦੀ ਹੈ। ਮਨ ਅਸਥਾਨ ਵਿੱਚ ਨਹੀਂ ਦੌੜਦਾ, ਸਮੇਂ ਵਿੱਚ ਦੌੜਦਾ। ਦੂਰੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਦੇਸ਼ ਦੂਰੀ, ਕਾਲ ਦੂਰੀ, ਸਮੇਂ ਦੀ ਦੂਰੀ, ਅਸਥਾਨਕ ਦੂਰੀ। ਪਰਮਾਤਮਾ ਦੇ ਉੱਤੇ ਦੋਵੇਂ ਦੂਰੀਆਂ ਲਾਗੂ ਨਹੀਂ ਆਉਂਦੀਆਂ, ਨਾ ਦੇਸ਼ ਦੂਰੀ ਨਾ ਕਾਲ ਦੂਰੀ, ਕਿਉਂਕਿ ਵਿਆਪਕ ਹੈ। ਦੇਸ਼ ਦੂਰੀ ਲਾਗੂ ਨਹੀਂ ਆਉਂਦੀ ਪਰਮਾਤਮਾ 'ਤੇ, ਅਸਥਾਨਕ ਦੂਰੀ ਲਾਗੂ ਨਹੀਂ ਆਉਂਦੀ, ਕਾਲ ਦੂਰੀ ਵੀ ਲਾਗੂ ਨਹੀਂ ਆਉਂਦੀ। ਉਹ ਤਾਂ ਅਕਾਲ ਹੈ, ਅਸੀਂ ਜੇ ਨਹੀਂ ਕਹਿ ਸਕਦੇ ਪਰਮਾਤਮਾ ਹੋਇਆ ਸੀ ਜਾਂ ਪਰਮਾਤਮਾ ਹੋਵੇਗਾ, ਇਹ ਸਾਡੇ 'ਤੇ ਲਾਗੂ ਹੋ ਸਕਦੀ। ਅਸੀਂ 10, 20, 50, 60 ਸਾਲ ਪਹਿਲੇ ਨਹੀਂ ਸੀ, ਕੁਝ ਸਾਲਾਂ ਬਾਅਦ ਨਹੀਂ ਆਵਾਂਗੇ, ਸਾਡੇ 'ਤੇ ਲਾਗੂ ਹੁੰਦੀ। ਲੋਕ ਕਹਿਣਗੇ ਫਲਾਣਾ ਹੁੰਦਾ ਸੀ, ਫਲਾਣਾ ਹੁੰਦਾ ਸੀ। ਜੈਸੇ ਮੈਂ ਇੱਥੇ ਆਉਂਦਿਆਂ ਹੀ ਪੁੱਛ ਬੈਠਾ, ਮੈਂ ਕਿਹਾ ਭਾਈ ਸੁਰਿੰਦਰ ਸਿੰਘ ਜੀ ਉਹ ਕਿੱਥੇ ਨੇ? ਮੈਂ ਸਾਡੇ ਬਚਪਨ ਦੇ ਦੋਸਤ ਸਨ। ਕਹਿਣ ਲੱਗੇ ਨਹੀਂ ਰਹੇ। ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਕਿੱਥੇ ਤੇਰੇ ਮਾਪਿਆਂ, ਜਿੰਨੀ ਤੂੰ ਜਣਿਆ, ਕੱਲ੍ਹ ਤੱਕ ਤਾਂ ਮਾਂ ਹੈ ਸੀ, ਅੱਜ ਕੋਈ ਨਹੀਂ। 10-20 ਸਾਲ ਪਹਿਲੇ ਤਾਂ ਪਿਤਾ ਹੈ ਸੀ, ਅੱਜ ਕੋਈ ਨਹੀਂ। ਅਸੀਂ ਅਕਾਲ ਨਹੀਂ ਹਾਂ, ਕਾਲ ਦੇ ਛਾਂ, ਸਮੇਂ ਦੇ 'ਚ ਬਣਿਆ, ਸਮਾਂ ਸਾਨੂੰ ਮਿਟਾ ਦਿੰਦਾ। ਪਰਮਾਤਮਾ ਸਮੇਂ ਦੇ 'ਚ ਨਹੀਂ ਬਣਿਆ, ਕਾਲ ਦੇ 'ਚ ਨਹੀਂ ਬਣਿਆ, ਕਾਲ ਨੂੰ ਬਣਾਉਣ ਵਾਲਾ ਹੈ। ਮਹਾਂਕਾਲ, ਕਾਲ ਕਾ ਆਰਾਧੀ, ਮਹਾਰਾਜ ਕਹਿੰਦੇ ਨੇ ਮੈਂ ਉਸ ਅਕਾਲ ਦੀ ਆਰਾਧਨਾ ਕੀਤੀ ਹੈ ਜੋ ਕਾਲ ਦਾ ਵੀ ਕਾਲ ਹੈ। ਬਹੁ ਜਿਹਨੇ ਕਾਲ ਨੂੰ ਬਣਾਇਆ, ਸਮੇਂ ਨੂੰ ਬਣਾਇਆ, ਸਮਾਂ ਉਸਨੂੰ ਮਿਟਾ ਨਹੀਂ ਸਕਦਾ, ਉਹ ਅਕਾਲ ਹੈ, ਸਮੇਂ ਤੋਂ ਬਾਹਰ ਹੈ। ਪਰਮਾਤਮਾ ਦੀ ਦੁਨੀਆ ਦੇ ਸਮਾਂ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜਦ ਕਿਸੇ ਦੀ ਸਮਾਧੀ ਲੱਗ ਜਾਂਦੀ ਉੱਥੇ ਸਮਾਂ ਖੋ ਜਾਂਦਾ ਹੈ। ਜਿਤਨਾ ਮਨੁੱਖ ਦੁਖੀ ਹੋਵੇ ਸਮਾਂ ਲੰਬਾ ਹੋ ਜਾਏਗਾ, ਜਿਤਨਾ ਬੇਚੈਨ ਪਰੇਸ਼ਾਨ ਬੈਠਾ ਹੋਵੇ ਇੱਕ ਮਿੰਟ ਇੱਕ ਘੰਟਾ ਹੋ ਜਾਏਗਾ, ਇੱਕ ਘੰਟਾ ਕਈ ਘੰਟਿਆਂ ਵਰਗਾ ਹੋ ਜਾਏਗਾ, ਇੱਕ ਦਿਨ ਕਈ ਮਹੀਨਿਆਂ ਵਰਗਾ ਹੋ ਜਾਏਗਾ। ਜਿਤਨਾ ਪ੍ਰਬਲ ਦੁੱਖ ਹੋਵੇਗਾ, ਵਿਛੋੜਾ ਹੋਵੇਗਾ, ਇਹ ਪੀੜਾ ਸਮੇਂ ਨੂੰ ਲੰਬਾ ਕਰ ਦੇਵੇਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਈਸ਼ਵਰ ਦੇ ਵਿਛੋੜੇ ਦਾ ਦੁੱਖ
ਸਮੇਂ ਨੂੰ ਇਤਨਾ ਲੰਬਾ ਕਰ ਦਿੰਦਾ, ਚਾਰ ਪਹਿਰ ਚੌ ਜੁਗੇ ਸਮਾਨ ਹੈ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਹੋ ਜਾਂਦੇ, ਨਹੀਂ ਲੰਘਦਾ, ਸਮਾਂ ਲੰਬਾ ਹੋ ਜਾਂਦਾ। ਸੁੱਖ ਦੇ 'ਚ ਸਮਾਂ ਛੋਟਾ ਹੋ ਜਾਂਦਾ, ਬੰਦਾ ਕਹਿੰਦਾ ਅੱਜ ਦਾ ਦਿਨ ਹੁਣੇ ਆਇਆ ਅਤੇ ਹੁਣੇ ਚਲਾ ਗਿਆ। ਰਸ ਦੇ 'ਚ ਸਮਾਂ ਛੋਟਾ ਹੋ ਜਾਂਦਾ, ਕਹਿੰਦਾ ਘੰਟਾ ਹੀ ਲੰਘਿਆ ਜਿਵੇਂ ਇੱਕ ਮਿੰਟ। ਸਮਾਧੀ ਦੇ ਸਮਾਂ ਖੋ ਜਾਂਦਾ, ਨਹੀਂ ਰਹਿੰਦਾ, ਪਰਮਾਤਮਾ ਦੇ ਸਮਾਂ ਨਹੀਂ ਹੈ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ 'ਚ, ਵਕਤ ਦੇ 'ਚ, ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਮਨ, ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮਨ, ਭਵਿਸ਼ ਦੀ ਚਿੰਤਾ, ਭੂਤਕਾਲ ਦੀਆਂ ਯਾਦਾਂ। ਇਸ ਮਨ ਨੂੰ ਸਮੇਂ ਦੇ 'ਚੋਂ ਕੱਢਣਾ ਹੈ, ਅਤੇ ਜੇ ਸਮੇਂ ਦੇ 'ਚੋਂ ਕੱਢਣਾ ਤਾਂ ਕਿੱਥੇ ਲਿਆਉਣਾ? ਵਰਤਮਾਨ ਦੇ 'ਚ ਲੈਣਾ ਹੈ, ਵਰਤਮਾਨ ਦੇ 'ਚ। ਤੋ ਵਰਤਮਾਨ ਕੀ ਹੈ? ਅੱਜ ਦਾ ਦਿਨ ਵਰਤਮਾਨ ਹੈ? ਨਹੀਂ ਹੈ। ਵਰਤਮਾਨ ਕੇਵਲ ਇੱਕਦਮ ਹੈ, ਹਮ ਆਦਮੀ ਹਮ ਇੱਕਦਮੇ। ਗੁਰਬਾਣੀ ਅਨੁਸਾਰ, ਭਾਰਤ ਦੇ ਸੰਤ ਅਵਤਾਰਾਂ ਦੇ ਕਥਨ ਅਨੁਸਾਰ, ਵਰਤਮਾਨ ਅੱਜ ਦਾ ਇਹ ਸਾਰਾ ਦਿਨ ਨਹੀਂ ਹੈ, ਇੱਕਦਮ ਵਰਤਮਾਨ ਹੈ। ਬਸ ਇਹੀ ਜ਼ਿੰਦਗੀ ਹੈ। ਜੋ ਦਮ ਅਜੇ ਆਇਆ ਹੀ ਨਹੀਂ ਮੂੰਹ ਦੇ 'ਚ, ਉਹਨੂੰ ਮੈਂ ਵਰਤ ਨਹੀਂ ਸਕਦਾ। ਜਿਹੜਾ ਦਮ ਮੇਰੇ ਮੂੰਹ 'ਚੋਂ ਚਲਾ ਗਿਆ, ਉਹਨੂੰ ਵੀ ਮੈਂ ਵਰਤ ਨਹੀਂ ਸਕਦਾ, ਉਹ ਮੇਰੇ ਹੱਥ 'ਚ ਨਹੀਂ ਹੈ। ਵਰਤਮਾਨ ਦਾ ਮਤਲਬ ਹੈ ਜਿਹਨੂੰ ਵਰਤ ਸਕਦੇ ਹਾਂ, ਵਰਤਮਾਨ। ਇਸ ਤੋਂ ਇੱਕ ਸ਼ਬਦ ਬਣਿਆ ਹੈ ਤਾਂ ਵਰਤਨ, ਅਸੀਂ ਵਰਤਨ ਕਹਿੰਦੇ ਹਾਂ, ਜਿਹਨੂੰ ਵਰਤਨ ਦੇ 'ਚ ਅਸੀਂ ਲਿਆ ਸਕਦੇ ਹਾਂ। ਕਿਹੜਾ ਦਮ ਤੁਸੀਂ ਵਰਤਨ ਦੇ 'ਚ ਲਿਆ ਸਕਦੇ ਹੋ? ਜੋ ਲੰਘ ਗਿਆ, ਨਹੀਂ। ਜੋ ਆਉਣ ਵਾਲਾ, ਉਹਨੂੰ ਵਰਤਨ ਦੇ 'ਚ ਨਹੀਂ ਲਿਆ ਸਕਦੇ। ਜਿਹੜਾ ਦਮ ਮੂੰਹ ਦੇ 'ਚ ਹੈ, ਇਸ ਨੂੰ ਵਰਤਨ ਦੇ 'ਚ ਲਿਆ ਸਕਦਾ। ਮਹਾਰਾਜ ਕਹਿੰਦੇ ਨਾ, ਹਮ ਆਦਮੀ ਹਾਂ ਇੱਕਦਮੇ, ਮੌਲਤ ਮੌਤ ਨਾ ਜਾਣਾ, ਇੱਕਦਮ ਇਹੀ ਨਕਦ ਹੈ। ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾਹ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏ ਗਾਂ ਗੁਜਸਤ। ਮੈਂ ਇੱਕਦਮ ਦੀ ਵਿਚਾਰ ਹੀ ਨਾ ਕੀਤੀ ਵਰਤਮਾਨ ਦੀ। ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਗੁਜ਼ਰੇ ਹੋਏ ਦਮਾਂ ਦੀ ਯਾਦ ਦੇ 'ਚ। ਇੱਕ ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਆਉਣ ਵਾਲੇ ਦਮਾਂ ਦੀ ਚਿੰਤਾ 'ਚ। ਸਾਰੇ ਹੀ ਦਮ ਮੇਰੇ ਵਿਅਰਥ ਚਲੇ ਗਏ, ਰਾਏ ਗਾਂ ਗੁਜਸਤ। ਮਨ ਨੂੰ ਲਿਆਉਣਾ ਵਰਤਮਾਨ ਦੇ 'ਚ, ਇੱਕ ਦਮ ਦੇ 'ਚ। ਕਿਵੇਂ ਲਿਆਈਏ? ਦੁਨੀਆ ਦੇ ਸਾਰੇ ਮਹਾਂਮੰਤਰ ਇੱਕ ਦਮ ਦੇ 'ਚ ਪੂਰੇ ਹੋ ਜਾਂਦੇ ਨੇ। ਰਾਮ ਇੱਕੋ ਹੀ ਦਮ ਦੇ 'ਚ ਪੂਰਾ, ਓਮ ਇੱਕੋ ਹੀ ਦਮ ਚਾਹੀਦਾ, ਵਾਹਿਗੁਰੂ ਇੱਕੋ ਹੀ ਦਮ ਚਾਹੀਦਾ, ਅੱਲਾਹੋ ਇੱਕੋ ਹੀ ਦਮ ਦੇ 'ਚ ਪੂਰਾ ਹੋਵੇ। ਪਰਮਾਤਮਾ ਇੱਕ ਦਮ ਦੇ 'ਚ ਮਿਲਦਾ। ਲੰਬਾ ਚੌੜਾ ਕਾਰੋਬਾਰ ਕਰਨਾ ਬਹੁਤ ਸਮਾਂ ਚਾਹੀਦਾ, ਲੰਬੀ ਚੌੜੀ ਵਿੱਦਿਆ ਹਾਸਲ ਕਰਨੀ ਹੈ ਕਈ ਸਾਲ ਚਾਹੀਦੇ, ਲੰਬੀ ਯਾਤਰਾ ਕਰਨੀ ਹੈ ਕਾਫੀ ਸਮਾਂ ਚਾਹੀਦਾ। ਪਰਮਾਤਮਾ ਚਾਹੀਦਾ ਸਿਰਫ ਇੱਕਦਮ, ਇੱਕਦਮ ਦੇ 'ਚ ਮਿਲਦਾ।